ਆਪਾਂ ਨੂੰ ਇਹ ਪਤਾ ਸੀ ਵੀ ਆ ਹੁਣ ਜਿਹੜੀਆਂ ਤਹਿਰੀਕਾਂ ਚੱਲ ਰਹੀਆਂ, ਤਕਰੀਰਾਂ ਹੋ ਰਹੀਆਂ, ਜਲਸੇ ਜਲੂਸ ਹੋ ਰਹੇ ਆ, ਆਪਾਂ ਨੂੰ ਇੱਕ ਅਲੱਗ ਮੁਲਕ ਬਣ ਜਾਣਾ, ਆਪਾਂ ਪਾਕਿਸਤਾਨ ਆਪਣਾ ਮੁਲਕ ਬਣ ਜਾਣਾ, ਇਸ ਚੀਜ਼ ਦੀ ਕਿੰਨੀ ਖੁਸ਼ੀ ਹੁੰਦੀ ਸੀ ਤੁਹਾਨੂੰ? ਖੁਸ਼ੀ ਤਾਂ ਬਹੁਤ ਸੀ ਜੀ ਵੀ ਅਸੀਂ ਸਾਡਾ ਮੁਲਕ ਬਣ ਰਿਹਾ। ਲੇਕਿਨ ਇਹ ਚੀਜ਼ ਆ ਜਿਸ ਵੇਲੇ ਇੱਧਰ ਪਾਕਿਸਤਾਨ 'ਚ ਆਏ ਨਾ ਅਤੇ ਦਿਲ ਇਹੀ ਕਰਦਾ ਸੀ, ਦਿਲ ਉੱਥੇ ਸੀ ਇੱਧਰ ਅੰਦਰ 'ਚ, ਅਤੇ ਅਸੀਂ ਹੁਣ ਵੀ ਚੱਲ ਜਾਣਾ, ਹੁਣ ਵੀ ਚਲੇ ਜਾਣਾ, ਹੁਣ ਵੀ ਚਲੇ ਆ, ਹੁਣ ਤੀਕਰ ਵਕਤ ਕਰ ਲਈਏ। ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ, ਪ੍ਰਣਾਮ ਦੋਸਤੋ। ਇੱਕ ਪਿੰਡ ਪੰਜਾਬ ਦਾ ਚੈਨਲ ਦੀ ਟੀਮ ਅੱਜ ਪਹੁੰਚੀ ਜੀ ਜ਼ਿਲ੍ਹਾ ਟੋਬਾ ਟੇਕ ਸਿੰਘ ਦੇ ਵਿੱਚ, ਗਲੀ ਨੰਬਰ 3 ਹਾਊਸਿੰਗ ਕਲੋਨੀ ਦੇ ਵਿੱਚ। ਇੱਥੇ ਸਾਡੇ ਟੋਬਾ ਟੇਕ ਸਿੰਘ ਦੇ ਇੱਕ ਮਸ਼ਹੂਰ ਹਾਕੀ ਦੇ ਕੋਚ ਉਸਤਾਦ ਉਮਰ ਹੁਣਾਂ ਦੇ ਵਾਲਦ ਸਾਹਿਬ ਦੇ ਨਾਲ ਸਾਡੀ ਮੁਲਾਕਾਤ ਆ ਜੀ, ਜਿਹੜੇ ਕਿ ਜ਼ਿਲ੍ਹਾ ਜਲੰਧਰ ਦੇ ਸ਼ਹਿਰ ਦੇ ਵਿੱਚੋਂ ਉੱਠ ਕੇ ਆਏ ਆ। ਇਹ ਸਾਨੂੰ ਦੂਸਰੇ ਬਜ਼ੁਰਗ ਮਿਲੇ ਜੀ ਜਿਹੜੇ ਜ਼ਿਲ੍ਹਾ ਜਲੰਧਰ ਦੇ ਸ਼ਹਿਰ ਦੇ ਵਿੱਚੋਂ ਉੱਠ ਕੇ ਆਏ ਆ, ਅਤੇ ਇੱਥੇ ਵੀ ਟੋਬਾ ਟੇਕ ਸਿੰਘ ਦੇ ਸ਼ਹਿਰ ਦੇ ਵਿੱਚ ਹੀ ਆਬਾਦ ਨੇ, ਗਲੀ ਨੰਬਰ 3। ਅਸੀਂ ਅੱਜ ਉਹਨਾਂ ਨਾਲ ਗੱਲਬਾਤ ਕਰਨੀ ਹੈ ਪਾਰਟੀਸ਼ਨ ਸਟੋਰੀ ਦੇ ਮੁਤਲਕ, ਔਰ ਟੋਬਾ ਟੇਕ ਸਿੰਘ ਦਾ ਨਾਂ ਟੋਬਾ ਟੇਕ ਸਿੰਘ ਕਿਉਂ ਰੱਖਿਆ ਗਿਆ, ਇਹਦੀ ਵਜ੍ਹਾ ਸ਼ੋਹਰਤ ਕੀ ਸੀ, ਉਹ ਵੀ ਆਪਾਂ ਇਹਨਾਂ ਕੋਲ ਅੱਜ ਪੁੱਛਣਾ ਜੀ। ਅਸਲਾਮ ਅਲੈਕੁਮ ਬਾਬਾ ਜੀ। ਵਾਲੇਕੁਮ ਸਲਾਮ ਬਾਬਾ ਜੀ। ਆਪਣਾ ਪਹਿਲੇ ਤਾਂ ਨਾਂ ਦੱਸੋ ਜੀ। ਮੁਹੰਮਦ ਹੁਸੈਨ। ਅਤੇ ਆਪਣੇ ਬਜ਼ੁਰਗਾਂ ਦਾ ਕੀ ਨਾਂ? ਫਜ਼ਲ ਮੁਹੰਮਦ। ਫਜ਼ਲ ਮੁਹੰਮਦ। ਅਤੇ ਦਾਦੇ ਦਾ ਨਾਂ ਦਾ ਪਤਾ? ਮੁਹੰਮਦ ਯੂਸਫ। ਬਾਬਾ ਜੀ ਆਪਣੀ ਕਿਹੜੀ ਕੌਮ ਬਰਾਦਰੀ ਹੈ ਜੀ? ਰਾਈ ਬਰਾਦਰੀ ਜੀ। ਹਾਂਜੀ। ਅਤੇ ਗੋਤ ਕਿਹੜੀ ਸੀ ਆਪਣੀ? ਜਤਾਲੇ। ਅੱਛਾ ਬਾਬਾ ਜੀ ਆਪਣੀ ਉਦੋਂ ਕਿੰਨੀ ਕੁ ਉਮਰ ਸੀ ਜਦੋਂ ਉੱਥੋਂ ਉੱਠ ਕੇ? ਉਮਰ ਸੀ ਵੀ ਮੈਂ 40 ਤੋਂ ਪਹਿਲੇ ਦੀ ਪੈਦਾਇਸ਼ ਹੈ। ਕੁਝ ਚੇਤੇ ਆ, ਯਾਦ ਆ ਗੱਲਾਂ? ਜੀ ਬਿਲਕੁਲ, ਜਿਸ ਵੇਲੇ ਅਸੀਂ ਪੜ੍ਹਨ ਗਏ ਸੀ ਨਾ ਸਕੂਲੇ ਜਾਂਦੇ ਸੀ, ਇਹ ਸਿੱਖਾਂ ਨੇ ਜਲੂਸ ਕੱਢਿਆ ਸੀ ਸਾਡੇ ਮੁਹੱਲੇ ਦੇ ਕੋਲ ਦੀ ਨਜ਼ਦੀਕ ਦੀ, ਅਤੇ ਇਹਨਾਂ ਦਾ ਕੋਈ ਲੀਡਰ ਸੀ ਲਾਭ ਸਿੰਘ, ਉਹਨੇ ਮੁਸਲਮਾਨ ਕੋਈ ਗਾਲੀ ਕੱਢੀ, ਉਹਨੇ ਬੱਟਾ ਫੜਿਆ 2 ਕਿਲੋ ਦਾ, ਅਵਧ ਮਾਰਿਆ ਪੁੜਪੜੀ 'ਚ, ਉੱਥੇ ਖਤਮ ਕਰ ਲਿਆ। ਯਾਨੀ ਉਹਨੇ ਗਾਲ ਕੱਢੀ, ਉਹ ਗਾਲ ਦੇ ਵਿੱਚ ਉਹਨੇ ਜਜ਼ਬਾਤੀ ਹੋ ਕੇ ਵੱਟਾ ਮਾਰਿਆ, ਉਹ ਵੱਟਾ ਕਿਤੇ ਥਾਂ ਥਾਂ ਲੱਗਾ ਅਤੇ ਉਹ ਜਾਂਦਾ ਲੱਗਾ, ਖਤਮ ਹੋ ਗਿਆ ਉੱਥੇ, ਉੱਥੋਂ ਹੀ ਖੱਪ ਪੈ ਗਈ ਜਲੰਧਰ 'ਚ। ਜਲੰਧਰ 'ਚ ਰੌਲਾ ਪੈਣ ਦੀ ਮੇਨ ਵਜ੍ਹਾ ਇਹ ਬਣੀ ਲਾਭ ਸਿੰਘ। ਹਾਂਜੀ ਹਾਂਜੀ। ਅਸੀਂ ਤਾਂ ਗਏ ਸੀ ਪੜ੍ਹਨ ਸਕੂਲੇ, ਬਾਂਸਾ ਵਾਲੇ ਬਾਜ਼ਾਰ ਸਾਡਾ ਸੀ, ਬਾਬੇ ਅਮਾਮ ਨਾਸਰਦੀਨ ਦੇ ਉੱਧਰ ਬਾਂਸਾ ਵਾਲੇ ਬਾਜ਼ਾਰ ਸਾਡਾ ਸਕੂਲ ਸੀ, ਸਾਡੇ ਫਿਰ ਵਾਲਦਿਆਂ ਲੈ ਕੇ ਆਏ ਸਰ। ਸਕੂਲ ਦੇ ਨਾਂ ਦਾ ਪਤਾ ਜੀ? ਨਹੀਂ, ਉਹ ਸਕੂਲ ਪ੍ਰਾਇਮਰੀ ਸਕੂਲ ਸੀ। ਆਪਣੇ ਜਿਹੜੇ ਉੱਥੇ ਟੀਚਰ ਪੜ੍ਹਾਉਂਦੇ ਸੀਗੇ ਉਹਨਾਂ ਦੇ ਨਾਂ ਯਾਦ ਆ, ਜਾਂ ਆਪਣੇ ਨਾਲ ਜਿਹੜੇ ਮੁੰਡੇ ਪੜ੍ਹਦੇ ਸੀ? ਉਹ ਤਾਂ ਹੁਣ ਫੌਤ ਹੋ ਗਿਆ ਸਾਰੇ, ਕੋਈ ਅਬਦੁਲ ਹੱਕ, ਅਕਰਮ ਸਭ ਹੈ, ਅਸ਼ਰਫ ਇਸ ਤਰ੍ਹਾਂ ਸੀਗੇ, ਸੁਨਿਆਰਿਆਂ ਦੇ ਮੁੰਡੇ ਵੀ ਸੀਗੇ, ਕੋਈ ਰਾਜਿਆਂ ਦੇ ਮੁੰਡੇ ਵੀ ਸੀਗੇ, ਕੁਛ ਉਹ ਰਾਜਿਆਂ ਦਾ ਘਰ ਸਾਡੇ ਮੁਹੱਲੇ ਦਾ ਉਹ ਕਾੜੇ ਬੈਠਾ ਹੈ ਜੀ, ਕੁਛ ਇਸੇ ਤਰ੍ਹਾਂ ਹੀ ਖੇਡ ਗਿਆ, ਕੋਈ ਸਾਊਦੀ ਅਰਬ ਚਲੇ ਗਏ ਸੀਗੇ, ਕੋਈ ਉੱਥੇ ਮਰ ਗਏ। ਅਤੇ ਸਿੱਖਾਂ ਜਾਂ ਹਿੰਦੂਆਂ ਦੇ ਮੁੰਡੇ ਵੀ ਪੜ੍ਹਦੇ ਹੁੰਦੇ ਸੀ? ਨਹੀਂ, ਉੱਥੇ ਸਿੱਖਾਂ ਦੇ, ਉਹ ਸਾਡਾ ਮੁਸਲਮਾਨਾਂ ਦਾ ਹੀ ਸੀ। ਥੋੜ੍ਹਾ ਜਿਹਾ ਆਪਣੇ ਮੁਹੱਲੇਦਾਰੀ ਦੇ ਬਾਰੇ ਦੱਸੋ ਵੀ ਉੱਥੇ ਕਿਹੜੇ ਲੋਕ ਰਹਿੰਦੇ ਸੀਗੇ, ਕਿੱਦਾਂ ਦੇ ਘਰ ਸੀ, ਰਹਿਣ ਸਹਿਣ ਕਿਵੇਂ ਸੀ? ਬੜਾ ਅੱਛਾ ਸੀਗਾ ਜੀ, ਸਾਡਾ ਰੈਣਕ ਬਾਜ਼ਾਰ ਦਾ ਸੀ ਆ, ਰੈਣਕ ਬਾਜ਼ਾਰ। ਹਾਂਜੀ, ਇੱਧਰ ਮਤਲਬ ਝੰਡਾ ਤਬਾਖੀਆ ਸੀ, ਉਹਦੇ ਨਾਲ ਸ਼ਰਾਬ ਦਾ ਠੇਕਾ ਸੀ, ਪਿਛਲੀ ਸਾਈਡ ਜਿਹੜੀ ਸੀ ਉਹ ਸਾਡਾ ਮੁਹੱਲਾ ਸੀ। ਹਾਂਜੀ, ਅਸੀਂ ਮੁਹੱਲੇ ਦੇ ਵਿੱਚ ਉਦੋਂ ਰਹਿੰਦੇ ਹੁੰਦੇ ਸੀ, ਮਾਸ਼ਾਅੱਲਾ ਸਾਡੇ ਆਪਣੇ ਘਰ ਸੀਗੇ, ਉਹ 5-7 ਜਿਹੜੇ ਘਰ ਸੀ ਆਪਣੇ ਹੀ ਸੀਗੇ। ਹੋਰ ਕਿਹੜੀ ਕਿਹੜੀਆਂ ਕੌਮਾਂ ਬੈਠੀਆਂ ਸੀ? ਹੋਰ ਇੱਕ ਹਿੰਦੂਆਂ ਦਾ ਮਕਾਨ ਸੀ, ਨਹੀਂ ਧੰਨਪਤ ਕੀ ਇਹੋ ਜਿਹਾ ਦੱਸਦੇ ਸੀ ਉਹਨੂੰ, ਅਤੇ ਉਹ ਸੀ ਇਹ ਹਿੰਦੂਆਂ ਦਾ ਮਕਾਨ ਆ, ਕਿ ਉਹ ਮੋਚੀਆਂ ਦਾ ਕੰਮ ਕਰਦੇ ਸੀਗੇ, ਸਿਲਾਈ ਕਢਾਈ ਦਾ, ਜੁੱਤੀਆਂ ਦਾ। ਬਾ ਇਹ ਆ ਪਾਰਟੀਸ਼ਨ ਦੇ ਵਕਤ ਇਨਸ਼ਾਅੱਲਾ ਅੱਲਾ ਪਾਕ ਨੇ ਖੈਰ ਖਰੀਦ ਨਾਲ ਸਾਨੂੰ ਇੱਥੇ ਪਹੁੰਚਾ ਦਿੱਤਾ ਪਾਕਿਸਤਾਨ 'ਚ। ਸਾਡੇ ਉੱਥੇ ਮੁਹੱਲੇਦਾਰ ਸੀਗੀ ਬਾਜੀ ਬਲਕੀਸ, ਉਹ ਮਿਲਟਰੀ ਦੇ ਵਿੱਚ ਅਫੀਸਰ ਸੀਗੀ, ਉਹਦਾ ਭਾਈ ਸੀ ਪਾਇਲਟ ਜਹਾਜ਼ ਚਲਾਉਂਦਾ ਅਨਵਰ, ਉਹ ਮੇਰਾ ਛੋਟਾ ਭਾਈ ਜਿਹੜਾ ਸੀਗਾ, ਉਹਨਾਂ ਦੀ ਔਲਾਦ ਕੋਈ ਨਹੀਂ ਸੀ ਬਟ ਨਗੀਨਾ ਛੋਟੀ, ਅਤੇ ਮੇਰਾ ਭਾਈ ਉਹਨਾਂ ਦੇ ਕੋਲ ਹੁੰਦਾ ਸੀ, ਅਤੇ ਉਹਦੇ ਨਾਲ ਹੀ ਪਿਆਰ ਮੁਹੱਬਤ ਬਹੁਤ ਸੀਗਾ। ਉਹ ਫਿਰ ਮੇਰੇ ਅੱਬਾ ਜੀ ਨੂੰ ਪੁੱਛਣ ਲੱਗਿਆ ਵੀ ਭਾਜੀ ਤੁਸੀਂ ਕਿੱਥੇ ਹੋ, ਅਤੇ ਪਾਰਟੀਸ਼ਨ ਦੇ ਦੌਰਾਨ ਉਹ ਕਹਿਣ ਲੱਗੇ ਅਸੀਂ ਬਾਬੂ ਹੁਣਾਂ ਦੀ ਕੋਠੀ ਹਾਂ। ਬਾਬੂ ਹੁਣਾਂ ਦੀ ਕੋਠੀ ਕਿਹੜੀ ਸੀਗੀ? ਚੌਰੀ ਰਹੀਮ ਬਖਸ਼ ਲਾ ਕਾਲਜ ਦੇ ਪ੍ਰੋਫੈਸਰ ਸੀ, ਪਾਕਿਸਤਾਨ ਇੰਡੀਆ ਬਣਨ ਤੋਂ ਪਹਿਲੇ
ਉਹ ਮੇਰੇ ਵਾਲਦ ਦੇ ਫੁੱਫਾ ਸੀਗੇ। ਹਾਂਜੀ, ਇੱਕ ਉਹਨਾਂ ਦੀ ਕੋਠੀ ਜਲੰਧਰ ਸੀ, ਅਸੀਂ ਸ਼ਹਿਰ ਦਾ ਮਕਾਨ ਛੱਡ ਕੇ ਕੋਠੀ 'ਚ ਆ ਗਏ। ਉਹਨਾਂ ਨੇ ਫਿਰ ਬਾਜੀ ਬਲਕੀਸ ਨੇ ਰਾਬਤਾ ਕਾਇਮ ਕੀਤਾ ਅੱਬਾ ਜੀ ਨਾਲ, ਅਤੇ ਉਹ ਕਹਿਣ ਲੱਗੇ ਵੀ ਭਾਅ ਜੀ ਤੁਸੀਂ ਕਿੱਥੇ ਹੋ? ਕਹਿੰਦੇ ਜੀ ਬਾਹੁਣਾਂ ਦੀ ਕੋਠੀ। ਕਹਿੰਦੇ ਸਾਰਾ ਜਲੰਧਰ ਵਿਹਲਾ ਹੋ ਗਿਆ, ਤੁਸੀਂ ਤਿੰਨ ਘਰ ਆਰਾਮ ਨਾਲ ਬੈਠੇ ਹੋ, ਜੇ ਕੋਈ ਹਮਲਾ ਕਰ ਦੇਵੇ। ਉਹ ਕਹਿੰਦੇ ਫਿਰ ਬਾਜੀ ਬਲਕੀਸ ਦੱਸ ਕੀ ਕਰੀਏ? ਉਹ ਕਹਿੰਦੀ ਮੈਂ ਕਾਨਵਾਈ ਭੇਜ ਰਹੀ ਹਾਂ ਜਿਹੜੀ ਇੱਥੋਂ ਲਿਆਓ ਤੁਹਾਨੂੰ ਅੰਮ੍ਰਿਤਸਰ ਕੈਂਪ 'ਚ। ਉੱਥੇ ਹਿੰਦੂਆਂ ਦੀਆਂ ਗੱਡੀਆਂ ਜਿਹੜੀਆਂ ਉਹ ਪਾਕਿਸਤਾਨ ਚਲ ਜਾਣਗੀਆਂ, ਅਤੇ ਲਾਹੌਰੋਂ ਜਿਹੜੀਆਂ ਗੱਡੀਆਂ ਮੁਸਲਮਾਨਾਂ ਦੀਆਂ ਉਹ ਹਿੰਦੂਆਂ ਨੂੰ ਇੱਧਰ ਲੈ ਕੇ ਆਉਣਗੀਆਂ। ਹੈਂਜੀ, ਉਹ ਫਿਰ ਅਸੀਂ ਜਿਸ ਵੇਲੇ ਇੱਥੇ ਆਏ ਕੈਂਪ ਦੇ ਵਿੱਚ ਉਤਰੇ ਹਾਂ, ਫਿਰ ਨੂੰ ਉਹ ਗੱਡੀਆਂ ਆ ਗਈਆਂ ਹਿੰਦੂਆਂ ਦੀਆਂ। ਹਿੰਦੂਆਂ ਦੀ ਗੱਡੀ ਆਈ ਜਿਸ ਵੇਲੇ, ਖੈਰ ਉਹ ਸਾਡੇ ਨਾਲ ਦੀਆਂ ਕੁਛ ਗੱਡੀਆਂ ਲਾਹੌਰ ਨੂੰ ਹੋ ਗਈਆਂ, ਅਤੇ ਉਹ ਹਿੰਦੂ ਸੀ ਆ ਬਣੀਆਂ, ਉਹਦੇ ਸ਼ਾਇਦ ਦਿਲ 'ਚ ਬੇਈਮਾਨੀ ਆ ਗਈ। ਉਹ ਆਪਣਾ ਟੈਂਪਲ ਨਹੀਂ ਇਹਨਾਂ ਦਾ, ਇਹ ਸਿੱਖਾਂ ਦਾ ਜਿਹੜਾ ਅੰਮ੍ਰਿਤਸਰ ਹੈ ਉਹ ਐਸਾ ਸੀਗਾ, ਗੋਲਡਨ ਟੈਂਪਲ ਉਹ ਐਸਾ ਸੀਗਾ, ਅਤੇ ਗੱਡੀ ਸਾਡੀ ਉੱਥੇ ਸੜਕ ਦੇ ਵਿੱਚ ਖੜ੍ਹੀ ਕਰ ਦਿੱਤੀ ਉਹਨੇ। ਖੜ੍ਹੀ ਕਰਕੇ ਉਹਨੇ ਉਹ ਚਾਹ ਲੱਗ ਗਿਆ ਪੀਣ, ਦਿਲ 'ਚ ਬੇਈਮਾਨੀ ਆ ਗਈ ਵੀ ਇਹਨਾਂ ਨੂੰ ਖਤਮ ਕਰ ਦੇਣਗੇ। ਅਤੇ ਬਾਲਦ ਮੇਰਾ ਡਰਾਈਵਰੀ ਵੀ ਕਰਦਾ ਸੀ, ਜਲੰਧਰੋਂ ਅੰਮ੍ਰਿਤਸਰ ਦੋਨਾਂ ਆਉਂਦੇ ਜਾਂਦੇ ਸੀ। ਇਹਨਾਂ ਨੇ ਮੇਰੇ ਫਿਰ ਵੱਡੇ ਚਾਚੇ ਨੂੰ ਮੇਰੇ ਨੂੰ ਕਿਹਾ, ਛੋਟੇ ਭਾਈ ਨੂੰ, ਵੀ ਸ਼ਰੀਫ ਤੂੰ ਇੱਦਾਂ ਕਰ, ਉੱਪਰ ਹੈਂਡਲ ਫੜ ਗੱਡੀ ਦਾ, ਤੂੰ ਹੈਂਡਲ ਮਾਰਦੇ ਚੱਲਦੀ ਗੱਡੀ ਤਾਂ ਤੂੰ ਚੜ੍ਹ ਜਾਈ, ਲੈ ਮੈਂ ਲਾਹੌਰ ਜਾਊਂ। ਹੁਣ ਪਤਾ ਲੱਗ ਗਿਆ ਵੀ ਜਿਸ ਵੇਲੇ ਉਤਰਿਆ ਨਾ, ਹੁਣ ਪਤਾ ਲੱਗ ਗਿਆ ਕੋਈ ਬੰਦੇ ਹੈਗੇ ਵਿੱਚ। ਫਿਰ ਉਹ ਦੌੜਿਆ ਆਇਆ, ਉਹ ਫਿਰ ਸਾਨੂੰ ਲਾਹੌਰ ਲੈ ਕੇ ਆਇਆ। ਲਾਹੌਰ ਫਿਰ ਅਸੀਂ ਸਿੱਧੇ ਬਾਬੂ ਹੋਣਾਂ ਦੀ ਕੋਠੀ, ਲਾ ਕਾਲਜ ਦੇ ਪ੍ਰੋਫੈਸਰ ਉਹਨਾਂ ਦੀ ਕੋਠੀ ਠਹਿਰੇ ਰੇਲਵਾ ਰੋਡ 'ਤੇ। ਫਿਰ ਉੱਥੋਂ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਮੁਸਲਮਾਨ ਦਾ ਮਕਾਨ ਲੈ ਕੇ ਦਿਓ ਕਿਰਾਏ 'ਤੇ। ਉਹ ਕਹਿੰਦੇ ਮੁਸਲਮਾਨ ਦਾ ਤਾਂ ਮੁਸ਼ਕਿਲ ਆ, ਤੁਸੀਂ ਛੱਡ ਕੇ ਆਏ ਹੋ, ਸੰਭਾਲੋ ਇੱਥੋਂ ਕੋਠੀਆਂ, ਸੰਭਾਲੋ ਮਕਾਨ, ਸੰਭਾਲੋ। ਅਸੀਂ ਕਿਹਾ ਨਹੀਂ, ਅਸੀਂ ਵਾਪਸ ਚਲੇ ਜਾਣਾ। ਸਾਨੂੰ ਫਿਰ ਲਾਹੌਰ ਨਵੇਂ ਕੋਟ ਚਿਬੜਜੀਓਂ ਅੱਗੇ ਮਕਾਨ ਮੁਸਲਮਾਨਾਂ ਦਾ ਲੈ ਕੇ ਦਿੱਤਾ ਉਹਨਾਂ ਕਿਰਾਏ 'ਤੇ। ਫਿਰ ਉੱਥੇ ਰਹੇ, ਫਿਰ ਉਹਨਾਂ ਨੇ ਕ੍ਰਿਸ਼ਨ ਨਗਰ ਸਾਨੂੰ ਦਿੱਤੇ ਮਕਾਨ ਲੈ ਕੇ, ਬਹੁ ਉਹਨਾਂ ਨੇ ਹਰ ਚੀਜ਼ ਦਿੱਤੀ। ਅਸੀਂ ਕਿਹਾ ਅਸੀਂ ਕਬੂਲ ਨਹੀਂ ਕੀਤੀ, ਨਹੀਂ ਅਸੀਂ ਵਾਪਸ ਚਲੇ ਜਾਣਾ, ਇੰਡੀਆ ਚਲੇ। ਅਜੇ ਤੱਕਰ ਵੀ ਇਹੀ ਸੀ ਖਿਆਲ ਵੀ ਵਾਪਸ ਚਲੇ ਜਾਣਾ, ਹਜੇ ਵੀ ਇਹ ਸੀਗਾ ਵੀ ਅਸੀਂ ਵਾਪਸ ਚਲੇ ਜਾਣਾ, ਕਿਸੇ ਦੀ ਕੋਈ ਚੀਜ਼ ਨਹੀਂ ਸੰਭਾਲੀ। ਅੱਛਾ ਬਾਬਾ ਜੀ, ਤੁਸੀਂ ਗੱਲ ਕੀਤੀ ਆ ਕਿ ਅਸੀਂ ਇਹ ਤਕਾਦਾ ਕੀਤਾ ਕਿ ਸਾਨੂੰ ਜਿਹੜਾ ਮਕਾਨ ਦਿੱਤਾ ਜਾਵੇ ਨਾ ਉਹ ਮੁਸਲਮਾਨਾਂ ਦਾ ਹੋਣਾ ਚਾਹੀਦਾ, ਇਹਦੀ ਖਾਸ ਕੋਈ ਵਜ੍ਹਾ ਸੀ? ਖਾਸ ਵਜ੍ਹਾ ਇਹ ਸੀ ਆ ਵੀ ਹਿੰਦੂ ਜਿਹੜੇ ਸੀ ਨਾ ਉੱਥੇ, ਜਿਸ ਵੇਲੇ ਮਕਾਨ ਅਸੀਂ ਦੇਖੇ ਕ੍ਰਿਸ਼ਨ ਨਗਰ ਜਾਂ ਦੂਸਰੇ ਪਾਸੇ, ਕੋਈ ਲਾਸ਼ਾਂ ਸੜੀ ਹੋਈਆਂ, ਕੋਈ ਕਿੱਦਾਂ ਪਏ, ਅਤੇ ਤਵੀਰ ਨੇ ਗੁਬਾਰਾ ਨਹੀਂ ਕੀਤਾ। ਕਿਉਂ? ਇਹ ਚਿਬੜਜੀਓਂ ਅੱਗੇ ਸੀ ਮੀਰਕ ਤਾਈਂ ਆਬਾਦੀ ਨਵਾਂਕੋਟ, ਉਹ ਸੜਕ ਦੇ ਉੱਤੇ ਹੀ ਸੀ ਯਾਰ, ਮੁਲਤਾਨ ਰੋਡ 'ਤੇ, ਅਤੇ ਉੱਥੇ ਅਸੀਂ ਲੈ ਲਏ। ਕਿੰਨੀ ਦੇਰ ਰਹੇ ਉੱਥੇ? ਰਹੇ ਅਸੀਂ ਕੋਈ 6 ਮਹੀਨੇ, 6-7 ਮਹੀਨੇ। ਕਿੱਦਾਂ ਸਰਦਾ ਰਿਹਾ ਆਪਣੇ ਰੋਜ਼ਗਾਰ ਦਾ, ਆਪਣੇ ਖਾਣੇ ਪੀਣੇ? ਪੈਸਾ ਸੀ ਆ ਕੋਲ, ਪੈਸਾ ਸੀ ਆ, ਉਹ ਖਾਂਦੇ ਰਹੇ। ਫਿਰ ਆ ਗਏ ਅਸੀਂ ਫੈਸਲਾਬਾਦ, ਧੋਬੀ ਘਾਟ, ਉੱਥੇ ਵੀ ਅਸੀਂ ਗੁਜ਼ਾਰੇ ਕੁਛ ਦਿਨ ਆਮ ਉੱਥੇ ਧੋਬੀ ਘਾਟ ਦੇ ਵਿੱਚ ਹੀ, ਉੱਥੇ ਗੁਜ਼ਾਰੇ ਕੁਛ ਦਿਨ ਪਾ ਕੇ। ਫਿਰ ਇੱਥੇ ਮੇਰੇ ਵਾਲਦ ਦਾ ਇੱਕ ਮਾਸੜ ਸੀਗਾ ਇੱਥੇ, 384 ਚੱਕ ਹੈ, ਗੁਲਾਮ ਮੁਹੰਮਦ, ਉਹ ਮੇਰੇ ਵਾਲਦ ਦੀ ਮਾਸੀ ਦੇ ਆਈ ਸੀ। ਉਹਨੂੰ ਕੋਈ ਅਣਬਣ ਹੋ ਗਈ ਹੋਊਗੀ ਪਹਿਲੇ ਤੋਂ, ਸ਼ੁਰੂ ਤੋਂ। ਉਹ ਕਹਿੰਦਾ ਵੀ ਤੂੰ ਮੇਰੇ ਨਾਲ ਇੱਥੇ ਬਾਹਰ ਨੂੰ ਚੱਲ, ਇਹਨੂੰ ਬਾਹਰ ਹੀ ਸੱਦਦੇ ਸੀ, ਲੇਕਿਨ ਉਹ ਕਹਿੰਦਾ ਮੈਂ ਨਹੀਂ, ਉਹ ਕਹਿੰਦੀ ਮੈਂ ਨਹੀਂ ਜਾਣਾ। ਹਾਂਜੀ, ਉਹ ਕਹਿੰਦਾ ਫਿਰ ਤੂੰ ਇੱਥੇ ਹੀ ਬੈਠੀ ਰਹਿਣ, ਕਹਿੰਦੀ ਇਨਸ਼ਾਅੱਲਾ ਜ਼ਿੰਦਗੀ ਗੁਜ਼ਾਰ ਲੂੰ। ਉਹਨੇ ਜ਼ਿੰਦਗੀ ਗੁਜ਼ਾਰੀ, ਇਹ ਕਿਤੇ ਲੇਨ ਚਲ ਗਿਆ ਉੱਥੇ, ਲਾਹੌਰ ਪਤਾ ਲੱਗ ਗਿਆ ਵੀ ਨਵੇਂ ਕੋਟ ਬੈਠੇ। ਅਤੇ ਉਹ ਫਿਰ ਮੇਰਾ ਵਾਲਦ ਇਹ ਆਏ ਨਾ, ਜਿਸ ਵੇਲੇ ਮਾਸੀ ਆਈ ਆ, ਜਾਂ ਮੇਰਾ ਫੁੱਫਾ ਵੀ ਸੀ ਆ, ਅਤੇ ਉਹ ਨਾਲ ਹੀ ਫਿਰ ਮੇਰੇ ਵਾਲਦ ਹੋਣੀ ਆ ਗਏ। ਇੱਥੇ ਵੀ ਆ ਕੇ ਕਿਸੇ ਦਾ ਹਿੰਦੂ ਦਾ ਮਕਾਨ ਨਹੀਂ ਸੰਭਾਲਿਆ।
ਬਾਕੀ ਇਹ ਅੱਲਾ ਦੀ ਮਿਹਰਬਾਨੀ ਨਾਲ ਕੀਮਤ ਮਕਾਨ ਆਪਣਾ ਬਣਾਇਆ ਲਿਆ। ਸ਼ਹਿਰ ਦਾ ਵੀ ਉਹ ਮੈਂ 42,000 ਦਾ ਲਿਆ ਸੀ ਉਸ ਵੇਲੇ ਮਕਾਨ। ਆਪਣਾ ਜਲੰਧਰ ਵਿੱਚ ਕੀ ਰੁਜ਼ਗਾਰ ਸੀਗਾ? ਰੁਜ਼ਗਾਰ ਮੇਰਾ ਵਾਲਦ ਸੀਗਾ ਜੀ, ਫਸਟ ਕਾਰੀਗਰ ਦਾ ਸੇਠ ਭੋਲਾ ਨਾਥ, ਉਹਨਾਂ ਦੇ ਟੱਪ ਹਮਾਮ ਇਹ ਚੀਜ਼ਾਂ ਬਣਾਉਂਦੇ ਹੁੰਦੇ ਸੀ, ਕਿਸ਼ਤੀ ਨੁਮਾ ਟੱਪ ਜਿਹ ਚ ਲੇਡੀਆਂ ਆਉਂਦੀਆਂ, ਇੱਕ ਲੈਟਰ ਬਾਕਸ, ਇਹ ਚੀਜ਼ਾਂ ਬਣਾਉਣੀ ਨਹੀਂ। ਲੈਟਰ ਬਾਕਸ ਤੱਕ ਤਾਂ ਠੀਕ ਆ, ਜਿਹੜਾ ਉਹ ਟੀਨ ਦਾ ਟੱਬ ਬਣਾਉਣਾ ਉਹ ਤਾਂ ਫਿਰ ਕਿਤੇ ਨਹਾਉਂਦੇ ਦੇ ਪੱਤਰੀ ਪੁੱਤਰੀ ਨਹੀਂ ਫਿਰਦੀ ਹੋਊਗੀ? ਨਾ ਜੀ ਨਾ ਨਾ, ਉਹ ਤਾਂ ਬਿਹਤਰੀਨ ਟੱਫ ਹੁੰਦੇ, ਸਾਡੇ ਕੋਲ ਅਜੇ ਵੀ ਬਣਿਆ ਪਿਆ। ਹਾਂਜੀ, ਇਹ ਹੁਨਰ ਫਿਰ ਤੁਹਾਡੇ ਅੱਗੇ ਨਹੀਂ ਗਾ ਕਿਸੇ ਨੇ ਮਤਲਬ ਸਿੱਖਿਆ? ਸਾਡੇ ਕੋਲ ਨਹੀਂ ਸੀ ਆਇਆ, ਕਿਉਂ ਇੱਥੇ ਕਾਰੋਬਾਰ ਹੈ ਨਹੀਂ ਸੀ ਇੰਨਾ, ਜਿਸ ਵੇਲੇ ਪਾਕਿਸਤਾਨ ਜਾਂ ਕਾਰੋਬਾਰ ਹੈ ਨਹੀਂ ਸੀ। ਅਤੇ ਮੇਰੇ ਬਾਰੇ ਇੱਦਾਂ ਹੀ ਆ ਵੀ ਕਿਤੇ ਹੋਇਆ ਕਈ ਬਾਲਟੀਆਂ ਬੂਲਟੀਆਂ ਬਣਾ ਲਈਆਂ, ਕੋਈ ਥੋੜ੍ਹਾ ਬਹੁਤ ਕੰਮ ਕਰ ਲਿਆ। ਮੈਂ ਆਪਣਾ ਸਬਜ਼ੀ ਦਾ ਧੰਦਾ ਕਰ ਲਿਆ ਸੀ, 70 ਸਾਲ ਸਬਜ਼ੀ ਦਾ ਕੰਮ ਕੀਤਾ। ਬੀਜੀ ਜਾਂ ਵੇਚੀ? ਵੇਚੀ, ਅੱਠ ਸੀਗੇ, ਹੁਣ 3 ਦਫ਼ਾ ਮਾਰ ਖਾਪ ਗਏ ਆ। ਮੈਂ ਮਾਸ਼ਾਅੱਲਾ ਜੀ, ਤੁਹਾਨੂੰ ਤੰਦਰੁਸਤੀ ਦੇਵੇ ਜੀ। ਆੜਤ ਆਪਣੀ? ਨਹੀਂ ਜੀ, ਆੜਤ ਨਹੀਂ ਜੀ। ਵੈਸੇ ਮਤਲਬ ਆਪਣਾ ਦੁਕਾਨ ਬਣਾਈ? ਪਹਿਲਾਂ ਤੇਲ ਵਾਲਾ ਸ਼ੋਰਕੋਟ ਬਾਜ਼ਾਰ 'ਚ, ਸਰਸੋਂ ਦਾ ਤੇਲ ਹੈ ਨਾ। ਅੱਛਾ ਬਾਬਾ ਜੀ, ਜੇ ਆਪਾਂ ਗੱਲ ਕਰੀਏ ਸਪੈਲਰ ਦੀ, ਤੁਸੀਂ ਹੁਣ ਗੱਲ ਕੀਤੀ ਆ, ਪਹਿਲੇ ਪਹਿਲੇ ਦੌਰਾਂ ਵਿੱਚ ਜੇ ਕਿਸੇ ਜਿੱਦਾਂ ਹੁਣ ਤੁਸੀਂ ਰਾਈ ਆ ਜਾਂ ਹੋਰ ਬੜੀਆਂ ਬਰਾਦਰੀਆਂ ਜਿਨ੍ਹਾਂ 'ਚ ਆਪਾਂ, ਬਰਾਦਰੀ ਤਾਂ ਸਾਰੀਆਂ ਸਤਿਕਾਰਯੋਗ ਹੁੰਦੀਆਂ, ਲੇਕਿਨ ਸਾਡੇ ਮਾਸ਼ਰੇ ਵਿੱਚ ਥੋੜ੍ਹਾ ਜਿਹਾ ਵੰਡ ਪਾਈ ਆ, ਔਰ ਮੈਂ ਤਾਂ ਇਸ ਚੀਜ਼ 'ਤੇ ਕਦੇ ਯਕੀਨ ਨਹੀਂ ਕੀਤਾ। ਬੰਦੇ ਦਾ ਚੰਗਾ ਹੋਣਾ ਜ਼ਰੂਰੀ ਆ, ਮਾੜੇ ਬੰਦੇ ਵੀ ਚੰਗੀਆਂ ਬਰਾਦਰੀਆਂ 'ਚ ਨਿਕਲ ਆਉਂਦੇ ਆ। ਹਾਂਜੀ, ਬਾਕੀ ਜੇ ਗੱਲ ਕਰੀਏ ਜਿੱਦਾਂ ਤੁਸੀਂ ਕੋਹਲੂ ਦੀ ਕੀਤੀ ਜਾਂ ਲੂਮਾ ਲਾ ਲੈਂਦੇ ਸੀਗੇ, ਲੋਕ ਕਹਿੰਦੇ ਸੀ ਯਾਰ ਇਹ ਜਲਾਹਿਆਂ ਵਾਲਾ ਕੰਮ ਕਿੱਦਾਂ ਅਸੀਂ ਕਰ ਲਈਏ, ਹਾਲਾਂਕਿ ਇੱਕ ਇੰਡਸਟਰੀ ਹੈ। ਲੋਕ ਇਸ ਚੀਜ਼ ਬੰਨੇ ਆਪਣੇ ਜਿਹੜੇ ਸਿਆਣੇ ਬਜ਼ੁਰਗ ਸੀ ਉਹ ਆਉਣ ਨਹੀਂ ਸੀ ਦਿੰਦੇ ਹੁੰਦੇ, ਇਸੇ ਕਰਕੇ ਹੀ ਇੱਧਰ ਆਇਆ ਜੀ। ਮੈਂ ਦੁਕਾਨ ਲੈ ਲਈ ਅਤੇ ਉੱਥੇ ਕੋਈ ਬੈਠਾ ਸੀਗਾ, ਤੇਲੀ ਹੋਊਗਾ ਜਾਂ ਕੋਈ ਕੰਮ ਕਰਨ ਵਾਲਾ ਹੋਊਗਾ ਦੁਕਾਨ 'ਤੇ ਮੇਰੇ ਵਾਲਦ ਦੇ ਕੋਲ, ਉਹ ਕਹਿੰਦਾ ਜੀ ਤੁਸੀਂ ਕੋਹਲੂ ਲਾ ਲਓ। ਉਹ ਗੋਲ ਕੋਹਲੂ ਹੁੰਦੇ ਸੀ, ਹਾਂਜੀ, ਬਹੁਤ ਵਾਲੇ ਨਹੀਂ, ਮਸ਼ੀਨੀ। ਅੱਛਾ, ਮਸ਼ੀਨੀ ਮੋਟਰ ਵਾਲੇ, ਠੀਕ ਹੈ ਜੀ। ਅਤੇ ਇੱਥੇ ਬਿਜਲੀ ਵਾਲਾ ਸਿਲਸਿਲਾ ਜਿਹੜਾ ਕੁਛ ਨਹੀਂ ਸੀਗਾ, ਬਿਜਲੀ ਕਦੇ ਆਉਣੀ ਕਦੇ ਨਹੀਂ ਆਉਣੀ, ਅਤੇ ਕਰ ਆਖਿਰ ਅਫਸਰ ਜਿਹੜਾ ਸੀ ਉਹ ਫੈਸਲਾਬਾਦ ਸੀ ਬਿਜਲੀ ਦਾ, ਉਹ ਕੋਈ ਸਾਡੇ ਜਲੰਧਰ ਦਾ ਹੀ ਸੀਗਾ, ਵਾਲਦ ਹੁਣ ਦੇ ਬਾਕਬਕਾਰ ਸੀਗੇ। ਉਹਨਾਂ ਨੇ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ ਮੁੰਡੇ ਦਾ ਇਰਾਦਾ ਵੀ ਇੱਥੇ ਕੋਹਲੂ ਲਾਉਣ ਦਾ, ਕਾਰੀਗਰ ਵੀ ਹੈਗਾ ਇੱਕ ਬੰਦਾ, ਅਤੇ ਵੀ ਇਹਨੂੰ ਬਿਜਲੀ ਦਾ ਕੁਨੈਕਸ਼ਨ ਚਾਹੀਦਾ। ਉਹਨੇ ਇੱਥੇ ਅਮਲੇ ਨੂੰ ਡੈਡੀ ਫੋਨ ਕਰ ਦਿੱਤਾ, ਉਹਨਾਂ ਨੇ 4 ਮਿੰਟ ਨਹੀਂ ਲਾਏ ਦਾਦਾ। ਉਹ ਮੈਂ ਕਿਹਾ ਭਲੇ ਮਾਨਸਾ ਜਦੋਂ ਲਿਆਉਂਦਾ ਕੁਛ ਨਹੀਂ, ਦੁਕਾਨ ਹੀ ਸਿਰਫ ਮੈਂ ਲਈ ਹੈ। ਕਹਿੰਦੇ ਜੀ ਕੁਛ ਵੀ ਹੈ, ਸਾਨੂੰ ਤਾਂ ਅਫਸਰ ਨੇ ਕਿਹਾ ਵੀ ਹੁਣੇ ਲਾ ਕੇ ਆਓ। ਉਹ ਕਨੈਕਸ਼ਨ ਲਾ ਕੇ ਚਲੇ ਗਏ, ਅਸੀਂ 2 ਮਹੀਨੇ ਬਾਅਦ ਕਿਤੇ ਜਾ ਕੇ ਕੰਮ ਸ਼ੁਰੂ ਕੀਤਾ। ਅੱਛਾ, ਜਦੋਂ ਕੰਮ ਸ਼ੁਰੂ ਕੀਤਾ ਲੋਕਾਂ ਨੇ ਇਹ ਨਹੀਂ ਕਿਹਾ ਵੀ ਇਹ ਤੁਸੀਂ ਮਲਕਾਂ ਵਾਲਾ ਕੰਮ ਸ਼ੁਰੂ ਕਰ ਲਿਆ? ਇਹ ਕੀਤਾ ਜੀ ਵੀ ਨੌਕਰ ਰੱਖੇ ਆਏ ਸੀ, ਆਪ ਬੈਠੇ ਰਹਿਣ, ਉਹ ਨੌਕਰ ਨੇ ਕੰਮ ਕਰਨਾ। ਹੁਣ ਜ਼ਮਾਨਾ ਬਦਲ ਗਿਆ ਜੀ, ਹੁਣ ਤਾਂ ਚੰਗੇ ਭਲੇ ਖਾਨਦਾਨੀ ਬੰਦੇ ਜਿਹੜੇ ਨਾ ਉਹ ਹਮਾਮ ਪਾ ਕੇ ਸੈਲੂਨ ਪਾ ਕੇ ਉਹਨਾਂ ਨੇ ਗਾਹ ਬੰਦੇ ਰੱਖੇ ਜੀ। ਰਾਈ ਹੁਣ ਮੋਚੀਆਂ ਦਾ ਕੰਮ ਕਰਦੇ ਆ, ਉਹ ਕਾਹੜੇ ਸੀ ਉਹ ਰਾਈ ਮੋਚੀ ਸਦਦੇ ਲੋਕ ਉਹਨਾਂ ਨੇ। ਅਸਲ 'ਚ ਨਾ ਇਹ ਪੇਸ਼ੇ ਨਹੀਂ, ਇਹ ਪੇਸ਼ੇ ਆ, ਇਹ ਕੋਈ ਬਰਾਦਰੀਆਂ ਨਹੀਂ ਹੈਗੀਆਂ। ਜਿੱਦਾਂ ਹੁਣ ਆਪਾਂ ਮੋਚੀ ਜੁੱਤੀਆਂ ਕੱਢਣ ਵਾਲੇ ਨੂੰ ਕਹਿੰਦੇ, ਇਹ ਇੱਕ ਪੇਸ਼ਾ ਆ, ਕਿਸੇ ਦਾ ਵੀ ਕੋਈ ਵੀ ਕੰਮ ਕਰ ਸਕਦਾ, ਕਾਰੋਬਾਰ ਆ ਇਹ ਤਾਂ। ਕਹਿੰਦੇ ਕਿਸੇ ਦਾ ਵੀ ਕਰ ਲਓ, ਮਜ਼ਦੂਰੀ ਕਰ ਲਓ ਕਰਕੇ। ਆਪਣੀ ਦੁਕਾਨ ਦਾ ਨਾਂ ਕੀ ਰੱਖਿਆ? ਹੁਸੈਨ ਆਇਲ ਸਪੈਲਰ। ਜਲੰਧਰ ਆਇਲ ਸਪੈਲਰ ਅਗਰ ਰੱਖ ਲੈਂਦੇ, ਮੈਂ ਕਹਿੰਦਾ ਬਹੁਤ ਜਲੰਧਰੀਆਂ ਨੇ ਆ ਕਰਨਾ। ਨਹੀਂ ਹੁਣ ਵੀ ਮਾਸ਼ਾਅੱਲਾ ਪਤਾ ਸਾਰਿਆਂ ਨੂੰ, ਹਾਂ ਸਾਰਿਆਂ ਨੂੰ। ਬਾਬਾ ਜੀ ਆਪਣਾ ਜਿਹੜਾ ਜਲੰਧਰ ਇਲਾਕੇ ਦੀ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਉਹ ਕਿੱਦਾਂ ਦਾ ਇਲਾਕਾ ਸੀ, ਕਿਹੋ ਜਿਹੇ ਲੋਕ ਸੀਗੇ? ਬਹੁਤ ਅੱਛਾ ਸੀਗਾ, ਤਾਲੀਮ ਯਾਫਤਾ ਲੋਕ ਸੀ, ਬਹੁਤ ਜ਼ਹੀਨ ਸੀ, ਪੜ੍ਹੇ ਲਿਖੇ ਸੀ ਜਲੰਧਰ ਦੇ ਲੋਕ। ਦੁਆਬੇ ਦੇ ਏਰੀਏ ਦੇ ਲੋਕ ਜਿਹੜੇ ਨਾ ਉਹ ਤਕਰੀਬਨ ਜ਼ਿਆਦਾ ਪੜ੍ਹੇ ਲਿਖੇ ਸੀ, ਬਹੁਤ ਜ਼ਿਆਦਾ ਪੜ੍ਹੇ ਲਿਖੇ। ਅਚੌੜੀ ਮੁਹੰਮਦ ਅਲੀ ਹੋਇਆ, ਇਹ ਵੀ ਜਲੰਧਰ ਦੇ ਸੀ। ਦਿਆਲ ਹੱਕ ਹੋਣੀ, ਇਹ ਵੀ ਪਿੰਡਾਂ ਦੇ ਜਲੰਧਰ ਦੇ ਸੀ।
ਚੌਰੀ ਰਹਿਮਤ ਅਲੀ ਜਿਨ੍ਹਾਂ ਨੇ ਪਾਕਿਸਤਾਨ ਦਾ ਨਾਂ ਰੱਖਿਆ ਉਹ ਵੀ ਜਲੰਧਰ ਦੇ ਉਹ ਵੀ ਹੁਸ਼ਿਆਰਪੁਰ ਦੇ ਸੀਗੇ ਹੁਸ਼ਿਆਰਪੁਰ ਦੇ ਨਾਲ 20 ਮੀਲ ਤੇ ਹੁਸ਼ਿਆਰਪੁਰ ਸੀ ਜਲੰਧਰੋਂ 20 ਮੀਲ ਤੇ ਹੁਸ਼ਿਆਰਪੁਰ ਸੀ ਕਿਉਂ ਮੇਰੇ ਦਾਦੇ ਦੀ ਦੁਕਾਨ ਉੱਥੇ ਹੁੰਦੀ ਸੀਗੀ ਇਹ ਫਾਟਕਾਂ ਦੇ ਉੱਤੇ ਉਹਨਾਂ ਦਾ ਕੰਮ ਸੀ ਆਪਣੇ ਹਲਵਾਈ ਦਾ ਕੰਮ ਕਰਦੇ ਅੱਜ ਵੀ ਨਕਸ਼ਾ ਆਪਣੇ ਦਿਮਾਗ 'ਚ ਉੱਦਾਂ ਹੀ ਹੋਣਾ ਵੀ ਇੱਦਾਂ ਬਾਜ਼ਾਰ ਸੀ ਇੱਦਾਂ ਸੀ ਮੈਂ ਕਿਹਾ ਜੀ ਸਪੈਸ਼ਲਾਂ ਆਉਣੀਆਂ ਜਿਸ ਵੇਲੇ ਛੋਣੀ ਜੋ ਉਹ ਫਾਟਕ ਕੋਲ ਹੋਣਾ ਕਿ ਮੇਰੇ ਦਾਦੇ ਨੇ ਉਂਗਲ ਫੜ ਕੇ ਲੈ ਜਾਣਾ ਅਤੇ ਮੈਂ ਛੁੱਟੀ ਦੇ ਦਿਨ ਮੈਂ ਜਾ ਕੇ ਫਾਟਕ 'ਤੇ ਖੜ੍ਹੇ ਹੋ ਜਾਣਾ ਇਸ ਤਰ੍ਹਾਂ ਕਰਕੇ ਕਰਨਾ ਅੰਗਰੇਜ਼ਾਂ ਨੇ ਬਿਸਕੁਟ ਡੱਬੇ ਪੈਕ ਹਰ ਚੀਜ਼ਾਂ ਫਿਰ ਜਾਣਗੀਆਂ ਅਸੀਂ ਚੋਰੀਆਂ ਭਰ ਲੈਣੀਆਂ ਅਤੇ ਦਾਦੇ ਨੇ ਮੈਨੂੰ ਬੋਲਣਾ ਫਿਰ ਪੁੱਛੇ ਕਰਨਾ ਹੁਣ ਅੱਛਾ ਬਜ਼ੁਰਗੋ ਤੁਸੀਂ ਫਿਰ ਅੰਗਰੇਜ਼ ਦੀ ਉੱਥੇ ਹਕੂਮਤ ਦੇਖੀ ਆ ਅੰਗਰੇਜ਼ ਦੀ ਹਕੂਮਤ ਵਿੱਚ ਕੀ ਫਾਇਦੇ ਸੀ ਅਤੇ ਕੀ ਨੁਕਸਾਨਾਤ ਫਾਇਦੇ ਇਹ ਸੀਗੇ ਜੀ ਉੱਥੇ ਕਿਸੇ ਦੀ ਸੁਣਵਾਈ ਨਹੀਂ ਸੀ ਹੁੰਦੀ ਸਿਫਾਰਿਸ਼ਾਂ ਨਹੀਂ ਸੀ ਇੰਨੀਆਂ ਚੱਲਦੀਆਂ ਹੁਣ ਹਰ ਬੰਦਾ ਜਿਹੜਾ ਇੱਕ ਦੂਜੇ ਦੇ ਅਫਸਰ ਦਾ ਵਾਕਫਕਾਰ ਆ ਹੁਣ ਸਿਫਾਰਸ਼ੀ ਕੰਮ ਆ ਸਾਰਾ ਨਹੀਂ ਉਹਨਾਂ ਦੇ ਫਾਇਦੇ ਕੀ ਸੀ ਆਪਾਂ ਨੂੰ ਨੁਕਸਾਨ ਕੀ ਸੀ ਫਾਇਦੇ ਇਹ ਸੀ ਉਹਨਾਂ ਦਾ ਵੀ ਜਿਹੜਾ ਵੀ ਜਾਇਜ਼ ਕੰਮ ਆ ਹੋ ਜਾਂਦਾ ਸੀ ਨਜਾਇਜ਼ ਕੰਮ ਨਹੀਂ ਸੀ ਹੁੰਦੇ ਨੁਕਸਾਨ ਇਹ ਚੀਜ਼ਾਂ ਸੀਗੀਆਂ ਦੇਖੋ ਨਾ ਵੀ ਹੁਣ ਵੀ ਇੱਕ ਪੁਲਿਸ ਵਾਲਾ ਹੈਗਾ ਮੁਸਲਮਾਨ ਥੱਲੇ ਉੱਪਰ ਸਿੱਖ ਆ ਉਸ ਤੋਂ ਉੱਪਰ ਦੂਸਰਾ ਈਸਾਈ ਹੈ ਹੈਂ ਉਹਦੇ 'ਚ ਇਹ ਗੱਲ ਆ ਵੀ ਉਹ ਇੱਕ ਦੂਜੇ ਨੂੰ ਖਾ ਨਹੀਂ ਸੀ ਦਿੰਦੇ ਕਿਸੇ ਕਿਸਮ ਦਾ ਵੀ ਜਦ ਕੰਮ ਪੂਰਾ ਲੈਂਦੇ ਅਤੇ ਬਾਬਾ ਜੀ ਅੱਜ ਵੀ ਤਾਂ ਆਪਾਂ 18-20 ਲੱਖ ਰੁਪਈਆ ਲਾ ਕੇ ਉਹਨਾਂ ਦੀ ਗੁਲਾਮੀ ਕਰਨ ਨਹੀਂ ਜਾਂਦੇ ਉਹ ਹੁਣ ਵੀ ਗੁਲਾਮ ਹੀ ਹੈ ਜੀ ਅਸੀਂ ਕਿਹੜਾ ਵੀ ਕਾਨੂੰਨ ਸਾਡਾ ਬਦਲ ਗਿਆ ਹੁਣ ਸਾਡੇ ਕੋਲ ਕੀ ਆ ਕਾਨੂੰਨ ਹੈ ਕੋਈ ਉਹਨਾਂ ਦਾ ਹੀ ਕਾਨੂੰਨ ਚੱਲ ਰਿਹਾ ਉਹਨਾਂ ਵਾਲਾ ਕਾਨੂੰਨ ਜੇ ਚੱਲਦਾ ਹੁੰਦਾ ਫਿਰ ਤਾਂ ਖੁਸ਼ਹਾਲੀ ਹੋ ਜਾਣੀ ਸੀਗੀ ਉਹਨਾਂ ਵਾਲਾ ਕਾਨੂੰਨ ਨਹੀਂ ਚੱਲਿਆ ਕਾਨੂੰਨ ਤਾਂ ਮੌਜੂਦ ਆ ਪਰ ਉਹਦਾ ਅਮਲ ਦਰਾਮਦ ਨਹੀਂ ਹੈਗਾ ਦੂਸਰੀ ਬਾਤ ਇਹ ਹੈ ਕਿ ਅਸੀਂ ਉਹਨਾਂ ਲੋਕਾਂ ਤੋਂ ਨਿਕਲ ਕੇ ਅਸੀਂ ਇਹ ਜਿਹੜੇ ਨਸਲ ਦਰ ਨਸਲ ਸਾਡੇ ਹੁਕਮਰਾਨ ਆ ਇਹਨਾਂ ਦੇ ਗੁਲਾਮ ਹੋ ਗਏ ਇਹ ਦਰਅਸਲ ਇਹ ਉਹਨਾਂ ਦੀਆਂ ਪੈਦਾਵਾਰ ਆ ਜਿਹੜੇ ਅੰਗਰੇਜ਼ ਲੋਕ ਆ ਇਹ ਉਹ ਲੋਕ ਆ ਜਿਹਨਾਂ ਨੇ ਮੁਸਲਮਾਨਾਂ ਨੂੰ ਮਰਵਾਇਆ ਔਰ ਜਗੀਰਾਂ ਲਈਆਂ ਹੋਰ ਇਹਨਾਂ ਦੀ ਕੋਈ ਨਹੀਂ ਸੀ ਇਹ ਕੌਣ ਲੋਕ ਸੀ ਜਿਹਨਾਂ ਨੇ ਜਗੀਰਾਂ ਲਈਆਂ ਇਹੀ ਸੀ ਜੀ ਵਡੇਰੇ ਜਾਂ ਸਾਡੇ ਲੋਕ ਜਿਹੜੇ ਬਹੁਤ ਚੱਲਦੇ ਫੁਰਦੇ ਸੀ ਕਿਉਂ ਮੁਸਲਮਾਨਾਂ ਨੂੰ ਮਰਵਾਉਂਦੇ ਸੀਗੇ ਔਰ ਕਹਿ ਦਿੰਦੇ ਸੀ ਲਓ ਵੀ ਘੋੜੀ ਬਾਹਰ ਆਓ ਇਹ ਰਕਬਾ ਤੁਹਾਡਾ ਇਸ ਤਰ੍ਹਾਂ ਜਗੀਰਾਂ ਇਹਨਾਂ ਮਿਲੀਆਂ ਲੋਕਾਂ ਨੂੰ ਹੋਰ ਇਹਨਾਂ ਦੇ ਇੱਕ ਬਾਪ ਦੱਸਦੇ ਇੰਨੀਆਂ ਜਗੀਰਾਂ ਨਹੀਂ ਸੀ ਦੇਖੋ ਨਾ ਹੁਣ ਮਿਲਟਰੀ ਜਿਹੜੇ ਸੀਗੇ ਬੰਦੇ ਸਾਡੇ ਹੀ ਲੋਕਾਂ ਨੇ ਮੱਕੇ 'ਚ ਗੋਲੀਆਂ ਚਲਾਈਆਂ ਸੀ ਉਹ ਗਾਈਏ ਖਾਂ ਵਰਗੇ ਹਨ ਜਾਂ ਨਾਦਰ ਖਾਂ ਵਰਗੇ ਹਨ ਉਹ ਅੰਗਰੇਜ਼ਾਂ ਦੀ ਸੀ ਨਾ ਗੁਲਾਮ ਉਦੋਂ ਹਕੂਮਤ ਉਹੀ ਇੱਥੇ ਮੁਰੱਬਿਆਂ ਦੇ ਮਾਲਕ ਬਣੇ ਅੱਛਾ ਆਪਾਂ ਨੂੰ ਇਹ ਪਤਾ ਸੀ ਵੀ ਆ ਹੁਣ ਜਿਹੜੀਆਂ ਤਹਿਰੀਕਾਂ ਚੱਲ ਰਹੀਆਂ ਤਕਰੀਰਾਂ ਹੋ ਰਹੀਆਂ ਜਲਸੇ ਜਲੂਸ ਹੋ ਰਹੇ ਆ ਆਪਾਂ ਨੂੰ ਇੱਕ ਅਲੱਗ ਮੁਲਕ ਬਣ ਜਾਣਾ ਆਪਾਂ ਪਾਕਿਸਤਾਨ ਆਪਣਾ ਮੁਲਕ ਬਣ ਜਾਣਾ ਇਸ ਚੀਜ਼ ਦੀ ਕਿੰਨੀ ਖੁਸ਼ੀ ਹੁੰਦੀ ਸੀ ਤੁਹਾਨੂੰ ਖੁਸ਼ੀ ਤਾਂ ਬਹੁਤ ਸੀ ਜੀ ਵੀ ਅਸੀਂ ਸਾਡਾ ਮੁਲਕ ਬਣ ਰਿਹਾ ਲੇਕਿਨ ਇਹ ਚੀਜ਼ ਆ ਜਿਸ ਵੇਲੇ ਇੱਧਰ ਪਾਕਿਸਤਾਨ 'ਚ ਆਏ ਨਾ ਅਤੇ ਦਿਲ ਇਹੀ ਕਰਦਾ ਸੀ ਦਿਲ ਉੱਥੇ ਸੀਗਾ ਜਲੰਧਰ 'ਚ ਅਤੇ ਅਸੀਂ ਹੁਣ ਵੀ ਚਲੇ ਜਾਣਾ ਹੁਣ ਵੀ ਚਲੇ ਜਾਣਾ ਹੁਣ ਵੀ ਚਲੇ ਆ ਹੁਣ ਜ਼ਿਕਰ ਵਕਤ ਕਰ ਲਿਆ ਯਾਨੀ ਉਦੋਂ ਤਸੱਵਰ ਇਹ ਸੀ ਵੀ ਪਾਕਿਸਤਾਨ ਬਣਨਾ ਔਰ ਆਪਾਂ ਜਿੱਥੇ ਬੈਠੇ ਹਾਂ ਇੱਥੇ ਬਣ ਜਾਣਾ ਇਹ ਪਾਕਿਸਤਾਨ ਦਾ ਹਿੱਸਾ ਜਾਣਾ ਆ ਜਿਹੜੇ ਦਿੱਲੀ ਆ ਨਾ ਇਹਨਾਂ ਨੇ ਕਿਹਾ ਸੀ ਵੀ ਇਹ ਪਾਕਿਸਤਾਨ ਦੇ ਵਿੱਚ ਆ ਗਏ ਮੈਂ ਚਲੋ ਅੰਮ੍ਰਿਤਸਰ ਜਲੰਧਰ ਅਤੇ ਹੁਸ਼ਿਆਰਪੁਰ ਅਤੇ ਲੁਧਿਆਣਾ ਵੀ ਇਹ ਸਾਰੇ ਜ਼ਿਲ੍ਹੇ ਇੱਥੇ ਆ ਜਾਣੇ ਮੁਸਲਮਾਨਾਂ ਦੀ ਬੜੀ ਖੁਸ਼ੀ ਹੋਈ ਸੀ ਅੱਜ ਇਸ ਵੇਲੇ ਪਾਸਾ ਹੀ ਪਲਟ ਗਿਆ ਰਾਤੋਂ ਰਾਤ ਬਸ ਹਾਂਜੀ ਜਦੋਂ ਆਪਾਂ ਨੂੰ ਕਿਹਾ ਵੀ ਉੱਠ ਕੇ ਜਾਣਾ ਜੀ ਹੁਣ ਇੱਥੇ ਨਹੀਂ ਰਹਿਣਾ ਹੈਗਾ ਉਦੋਂ ਦਿਲ ਕਰਦਾ ਸੀ ਉੱਠ ਕੇ ਆਉਣ ਨੂੰ ਕਿ ਬੰਦਾ ਕਹਿੰਦਾ ਸੀ ਵੀ ਨਹੀਂ ਅਸੀਂ ਜਾਣਾ ਹੀ ਨਹੀਂ ਨਹੀਂ ਜੀ ਬੜੀ ਮੁਸ਼ਕਿਲ ਨਾ ਇਨਸਾਨ ਆਖਰ ਤੁਹਾਨੂੰ ਪਤਾ ਜਿੱਥੇ ਜ਼ਿੰਦਗੀ ਗੁਜ਼ਾਰੀ ਹੋਵੇ ਉੱਥੋਂ ਬੰਦਾ ਜਾਣਦਾ ਤਾਂ ਨਹੀਂ ਨਾ ਕਹਿੰਦਾ ਨਹੀਂ ਬਈ ਮੇਰਾ ਜੰਮ ਪਲ ਇੱਥੇ ਦਾ ਹੈ ਮੈਂ ਕਿੱਥੇ ਜਾ ਕੇ ਜਾਊਂਗਾ ਕਈ ਲੋਕ ਵਿਚਾਰੇ ਅਜੇ ਤੱਕ ਵੀ ਉੱਥੇ ਰਹਿ ਗਏ ਉਹਨਾਂ ਨੂੰ ਜਾ ਕੇ ਪੁੱਛੋ ਕੀ ਹਾਲ ਆ ਉਹਨਾਂ ਦਾ ਤੋਬਾ ਤੋਬਾ ਉਹਦਾ
ਸਵੇਰ ਨੂੰ ਹੀ ਮਰਦੇ ਆ, ਰਾਤ ਨੂੰ ਹੀ ਮਰਦੇ ਆ, ਬਹੁਤ ਬੁਰਾ ਹਾਲ ਆ। ਇੱਥੇ ਜਦੋਂ ਬਾਬਾ ਜੀ ਆਪਾਂ ਆਏ ਹਾਂ ਟੋਭੇ, ਤੁਸੀਂ ਕਹਿੰਦੇ ਵੀ ਅਸੀਂ ਲਾਹੌਰ ਵੀ ਰਹੇ ਹਾਂ, ਫੈਸਲਾਬਾਦ ਵੀ, ਤੁਸੀਂ ਤਾਂ ਇਹਦਾ ਮਤਲਬ ਬਾਅਦ 'ਚ ਆਏ ਨਾ, ਫਿਰ ਆਬਾਦੀ ਹੋ ਗਈ ਹੋਣੀ ਆ ਇੱਥੇ। ਫਿਰ ਆ ਜਿਹੜੀ ਜਗ੍ਹਾ ਹੁਣ ਆਪਾਂ ਬੈਠੇ ਹਾਂ ਗਲੀ ਨੰਬਰ 3 ਵਿੱਚ, ਇੱਥੇ ਹੀ ਆ ਕੇ ਬੈਠੇ ਸੀਗੇ? ਨਹੀਂ ਜੀ, ਇਹ ਤਾਂ ਹੁਣ ਆਬਾਦ ਹੋਈ ਹੈ, ਇਹ ਖੇਤ ਹੁੰਦਾ ਸੀ, ਸ਼ਹਿਰ ਦੇ ਵਿੱਚ ਸੀ ਮਕਾਨ ਨੰਬਰ 555 ਵਟਾ 1 ਚੰਗਣ ਮੁਹੱਲਾ, ਉੱਥੇ ਸੀ ਇਹ। ਕਿਉਂ, ਮੇਰਾ ਦਾਦਾ ਸੀ ਆ ਅਤੇ ਇੱਕ ਅਸੀਂ ਸੀ ਘਰ, ਦੋ ਜਣੇ, ਮੇਰੇ ਵਾਲਾ ਦਾ ਚਾਚਾ ਅਤੇ ਮੇਰਾ ਜਿਹੜਾ ਦਾਦਾ ਸੀ ਉਹ ਫੌਤ ਹੋ ਗਿਆ ਸੀ। ਉਹਨਾਂ ਨੇ ਕਿਹਾ ਵੀ ਇੱਦਾਂ ਕਰੋ, ਕੁਰਾਨ ਦਾਦੀ ਕਰ ਲਓ ਮਕਾਨ ਦੀ। ਹੁਣ ਅੱਬਾ ਮੇਰਾ ਅਨਪੜ੍ਹ ਸੀ, ਦਾਦਾ ਬਹੁਤ ਚਲਾਕ ਸੀ, ਕਿਉਂ ਉੱਥੇ ਅਰਜੀ ਮੀਸੀ ਦਾ ਵੀ ਕੰਮ ਕਰਦਾ ਸੀ, ਉਹਨੇ ਪੱਟੀਆਂ ਜ਼ੋਰ ਲਿਖੀਆਂ, ਲਿਖ ਕੇ ਉਹਨੇ ਇਸ ਤਰ੍ਹਾਂ ਕਰਿਆ, ਕਿਹੜੀ ਚਾਹੀਦੀ ਹੈ? ਅੱਬਾ ਜੀ ਨੇ ਕਿਹਾ ਆ ਜੇ, ਨਾ ਆਉਣਾ ਸੀ, ਅਸੀਂ ਫਿਰ ਫਾਟੀ ਰਹਿ ਗਏ। ਹਾਂਜੀ, ਅਸੀਂ ਫਿਰ ਮੁੱਲ ਲਿਆ ਮਕਾਨ, ਇਹ ਆਪਣੇ ਆ ਜਨੇਜ ਹੋਣੀ ਹੈਗੇ ਆ ਜਿਹੜਾ ਹੁਣ ਮੈਂਬਰ ਹੈਗਾ, ਹਾਂਜੀ, ਇਹਨਾਂ ਦੇ ਸਾਹਮਣੇ ਸਾਡਾ ਮਕਾਨ ਸੀਗਾ, ਅਸੀਂ ਉਹ ਲਿਆ ਸੀ 44,000 ਦਾ, ਸਨ 65 ਦੇ, ਉਦੋਂ ਇਹਦੀ ਪੈਦਾਇਸ਼ ਹੋਈ ਸੀ, ਇਹ ਉਰਲੇ ਘਰ ਸੀ, ਅਸੀਂ ਕਿਰਾਏ 'ਤੇ ਸੀ, ਫਿਰ ਅਸੀਂ ਉਹ ਮੁੱਲ ਲੈ ਲਿਆ ਸੀ। ਕੁਛ ਦੇਰ ਅਸੀਂ ਉੱਥੋਂ ਕਿਰਾਏ 'ਤੇ ਰਹੇ, ਫਿਰ ਅਸੀਂ ਅੱਲਾ ਪਾਕ ਨੇ ਸਾਨੂੰ ਦਿੱਤਾ। ਬਾਬਾ ਜੀ, ਇਸ ਸ਼ਹਿਰ ਦਾ ਨਾਂ ਟੋਭਾ ਟੇਕ ਸਿੰਘ ਆ, ਇਹਨੂੰ ਟੋਭਾ ਟੇਕ ਸਿੰਘ ਕਿਉਂ ਕਹਿੰਦੇ? ਟੋਭਾ ਟੇਕ ਸਿੰਘ ਇੱਥੇ ਸਿੱਖ ਹੁੰਦਾ ਸੀ, ਟੋਭੇ ਦੇ ਉੱਤੇ ਉਹਦਾ ਕੰਮ ਹੁੰਦਾ ਸੀ, ਪਾਣੀ ਘੋਲ ਰੱਖਣਾ, ਆਉਂਦੇ ਜਾਂਦੇ ਮੁਸਾਫਰਾਂ ਨੂੰ ਮੁੱਠੀ ਦਾਣੇ ਹੀ ਦੇਣੀ ਔਰ ਪਾਣੀ ਦਾ ਪਿਲਾ ਦੇਣਾ। ਹੈ ਜੀ, ਉਹ ਖੂਹ ਹੁੰਦਾ ਸੀਗਾ, ਉਹਨੂੰ ਪਾਣੀ ਪਿਲਾਉਣਾ, ਪਾਣੀ ਪਿਲਾ ਕੇ ਅਤੇ ਮੁਸਾਫਰਾਂ ਨੇ ਚਲ ਜਾਣਾ। ਉਦੋਂ ਘੋੜਿਆਂ 'ਤੇ ਆਉਂਦੇ ਸੀ, ਪੈਦਲ ਆਉਂਦੇ ਸੀਗੇ, ਹੈ ਜੀ, ਨਾ ਟੁੱਬ ਇੱਕ ਮਾਲੀਏ ਰਸਤਾ ਸੀ, ਨਾ ਝਗਨੂ ਰਸਤਾ ਸੀ, ਨਾ ਗੋਜਰੇ ਰਸਤਾ ਸੀ, ਕਿਸੇ ਪਾਸੇ ਨੂੰ ਕੋਈ ਨਹੀਂ, ਕੱਚਾ ਰਸਤਾ ਸੀ। ਲੋਕ ਘੋੜਿਆਂ 'ਤੇ ਸੇਵਾ ਹੀ ਕਰਦਾ ਸੀ ਲੋਕਾਂ ਦੀ? ਹਾਂਜੀ, ਸੇਵਾ ਕਰਦਾ ਸੀ, ਤਾਂ ਹੀ ਤਾਂ ਉਹਦਾ ਕਾਇਮ ਨਾਂ ਕਾਇਮ ਰਿਹਾ ਕਿ ਬੜੀ ਦਫ਼ਾ ਬਦਲਣ ਦੀ ਕੋਸ਼ਿਸ਼ ਕੀਤੀ ਹੈ, ਬਦਲਿਆ ਨਹੀਂ। ਉਹਦਾ ਮੇਰਾ ਖਿਆਲ ਪੋਸਤਾ ਆਇਆ ਸੀ, ਉਹ ਫਿਰ ਗਿਆ ਸੀ। ਹਾਂਜੀ, ਬਜ਼ੁਰਗੋ, ਆਪਣਾ ਅੱਜ ਵੀ ਜਲੰਧਰ ਦੇਖਣ ਨੂੰ ਦਿਲ ਕਰਦਾ ਹੋਣਾ? ਬਿਲਕੁਲ ਜੀ, ਇਨਸ਼ਾਅੱਲਾ, ਬਿਲਕੁਲ, ਸਾਰਾ ਹੈ ਖੂਬਸੂਰਤ ਇਲਾਕਾ, ਖੂਹਾਂ ਦੇ ਪਾਣੀ, ਖੂਹਾਂ ਦੀਆਂ ਜ਼ਮੀਨਾਂ, ਅਤੇ ਮਾਸ਼ਾਅੱਲਾ ਇਮਾਮ ਨਾਸਰਦੀਨ ਬਜ਼ੁਰਗਾਂ ਦੇ ਦੀਦਾਰ ਹੁੰਦੇ ਸੀ। ਬਾਬਾ ਜੀ, ਹੁਣ ਦੀ ਗੱਲਬਾਤ ਤੁਸੀਂ ਸੁਣੀ ਆ ਜੀ, ਰਾਈ ਫੈਮਿਲੀ ਜਤਾਲਾ ਗੋਤ ਸੀਗੀ ਇਹਨਾਂ ਦੀ, ਅਤੇ ਟੋਭਾ ਟੇਕ ਸਿੰਘ ਵਿੱਚ ਆ ਕੇ ਬੈਠੇ ਆ ਜਲੰਧਰ ਸ਼ਹਿਰ ਦੇ ਵਿੱਚੋਂ। ਗੱਲਾਂ ਕਰਦੇ ਹਾਂ, ਕਈ ਵਾਰੀ ਅੱਖਾਂ ਵਿੱਚ ਪਾਣੀ ਵੀ ਆਇਆ, ਆਪਣੇ ਜਜ਼ਬਾਤੀ ਵੀ ਹੋਏ ਆ, ਕਿਉਂਕਿ ਇੱਕ ਜਿਹੜੀ ਇਹ ਖਿੱਚ ਹੁੰਦੀ ਆ ਨਾ ਜੀ ਆਪਣੀ ਜਨਮ ਭੂਮੀ ਦੇ ਨਾਲ, ਉਹ ਮੇਰਾ ਖਿਆਲ ਨਹੀਂ ਭੁੱਲ ਸਕਦੀ, ਮਰਦੇ ਦਮ ਤੱਕ ਉਹ ਖਤਮ ਨਹੀਂ ਹੋ ਸਕਦੀ। ਖੁਸ਼ਕਿਸਮਤ ਇਨਸਾਨ ਸੀਗੇ ਜਿਹੜੇ ਆਪਣੀ ਫੈਮਿਲੀ ਸਮੇਤ ਜਿਹੜੇ ਨਾ ਠੀਕ ਠਾਕ ਅੱਲਾ ਖੈਰ ਰੱਖੇ ਇੱਥੇ ਪਹੁੰਚ ਕੇ, ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਲੇਕਿਨ 47 ਦੀ ਵੰਡ ਜਿਹੜੀ ਉਹਦੀ ਤਕਲੀਫ, ਆਪਣਾ ਘਰ ਬਾਰ ਛੱਡ ਕੇ ਆਉਣਾ, ਉਹ ਜ਼ਰੂਰ ਚੱਲਿਆ ਜੀ। ਇਨਸ਼ਾਅੱਲਾ ਜੀ, ਫਿਰ ਕਿਸੇ ਨਵੇਂ ਪ੍ਰੋਗਰਾਮ 'ਚ ਕਿਸੇ ਨਵੇਂ ਬਜ਼ੁਰਗ ਨਾਲ ਤੁਹਾਡੀ ਖਿਦਮਤ 'ਚ ਹਾਜ਼ਰ ਹੋਵਾਂਗੇ ਜੀ। ਰੱਬ ਰਾਖਾ।